السلام علیکم ورحمت اللہ وبرکاتہ. لاکھوں کروڑ درود حضور نبی پاک صلی اللہ علیہ وسلم اور آپ کی آل پر. جناب زبردست قسم دی دھوپ چڑھی ہے، مطلب جڑا دن سی آغاز ہویا بارش نال تیز واہ نال. بہرحال الحمدللہ صبح وی جڑا بچے سکولاں گئے اس ویلے بارش سی لگی، مگر ہن الحمدللہ عزوجل نال نکیاں نکیاں کنیاں وی پینیاں جڑیاں نے واہ وی چلنی پی. پر او جس طرح ہوندی ہے نا واہ سردی والی یا ٹھنڈی نہیں ہے. ادھر آئے جناب ایس ایک سائڈ دے کوئنٹری روڈ وال، تے بسنتی دی حالت بہت خراب ہوئی ہے کیونکہ پچھلے دو ترے دہاڑے بسنتی پتا تہانوں بھائی کافی جڑے نے وہ رہی ہے ٹارگیٹ وچ، کدے ایم او ٹیاں تے کدے ڈسکاں تے کدے ٹائر تے کچھ ڈھیر سارے کام ہوئے نے ماشاء اللہ. تو اج میرا دل ہے اتنے آئے ہیں تو قدرتی طور دے نیئر یہ بادشاہ ہے وہ جڑا اٹکو میٹکو کرتا ہے، تو ماڑا دل اتنا جلنے ہاں نالا آپ بہیے بچ آنند لے سا تو نالا بسنتی بھی جڑا نا پانی شانی بچ جائے گا صاف ستھری ہو جائے گی تو پھر جانا پیسے کیونکہ گھر واپس بھی ایریے تو بیگم صاحبہ کا آڈر آج کو شاپنگ شاپنگ بھی کرنی ہے. یار آ گیا میرے بڑا مسئلہ ہوتا ہے بھی روزہ رکھ کے جی گھنٹے دو بعد اٹھ کے کام تو جانا تو گلاٹ آتا ہے نیندر آتی ہے بہت زیادہ نا. پھر کئی بار دل کرتا ہے گڈی اتنے ہی روڈ تک کھلا دیو تو سہ جا گی بچی. تو اج میں الحمد للہ جانا اتنے ہی آرام بنا لا روزہ شوزہ رکھ کے نماز سبق پڑھ کے لیٹ گیا سو گیا، پھر میں لیٹ اٹھیا میں چس لئی ہے پوری. تو ہوں ماشاء اللہ ٹھیک ہے فی الحال ماحول، تو ہوں چلنے ہیں جناب بسنتی کا جڑا کو سر ہی زبردست دھوپ نکلی ہے. سامان دیکھو کیسے بدل بھی چڑھے رہے، دیکھو ماشاء اللہ تبارک اللہ. ادھر دیکھو نیلا، ادھر دیکھو چڑھی ویا، یہ دیکھو مطلب اللہ پاک دی شانہ نے جی. فائنلی جی الحمدللہ واری آ گئی ہے ادھر آمن دی گڈی دی جڑا نا دسیا سی کہ بسنتی تو آن والی ہوئی ہے. اے ہوں جناب اتنے پہنچے ہاں، پہلا دسیا سی چلے چلے تو پھر نال نال جاب شام مچھی پکڑ لو تو کون دل کرتا. پھر ہوں اتنے نزدیک ہی آیا سا تو میں اتھی جناب سسٹم بند آرش ہے تو میں پہلا بسنتی کا جڑا نا یہ غسل شسل دوائیے یہ نہان دھوان کرائیے تو پھر باقی گلیں. تو یہ جناب ہوں ان شاء اللہ اِسی کیو چ لگے ہاں، پھر ساڈے تو اگے بھی گڈیاں ہیں جڑا سسٹم چل رہا ہے نا. باقی تمہوں اگے بھی یہ تکایا کہ آٹکو میٹکو سسٹم ہوتا ہے بسنتی نے ٹرد جانے تو معاملات جڑے بنتے جانے تو چلتے جانے. ٹھیک ہے جی جناب کار واش آ گیا، سکاٹ واش سوفٹ واش، وہ دیکھو اندر جی گی اگر لگی ہے بچ. اس تو بعد یہ نمبر ہے تو اس تو بعد جناب ان شاء اللہ بسنتی کا نمبر آ جائے گا. وہ دیکھو جی اگے جا رہے تو دیکھو کس طرح سے جل چل گئی وہ سسٹم چل رہے. یہ جگہ بھائی جی پانی شانی ماریا ہل آ رہے تو وہ اگلی گی پچھے بھی بسنتی کا بھی ہونے نا. اللہ پا خیر کرے ان شاء اللہ عز و جل اتوں بسنتی والا کام کلیئر کر کے نال ہی الحمد للہ عز و جل مسجد ہے گنبول شریف اتنے جا سا نماز زور ادا کر سا، پھر اس تو بعد تھنکنگ کر سا کہ کہڑا مشن ہے وہ. ٹھیک ہے جی ملتے ہیں اگلی نیکسٹ جی پروسیجر جو بسنتی چل رہی ہے پھر ہوتی ہے. جناب الحمد للہ عز و جل بسنتی چڑھ گئی ہے جناب پھٹے پر. یہ دیکھ رہے ہو گیا جڑا پانی شانی ہے سسٹم جڑا نا یہ سارا چل پیا ہوں اٹکو میٹکو ہی ہے. ٹھیک ہے جی یہ ہوں دھوندیا دھوندیا اس طرح جڑا نا کردیا کرادیا کیونکہ بارش بھی ہے موسم بھی انجد ہے، مگر مزہ نہیں سی آ رہا گی گندی گندی ہو پھر تو ذرا چس نہیں آتی نا پھر ماحول نہیں بجتا. یہ دیکھا جی جناب ہے پورا سوفٹنگ ایس یہ جڑا نا سابن شابن بجن لگ پیا سارا اٹکو میٹکو ہوتا جانا پیا تو اگے ٹرتی جا رہی ہے. ٹھیک ہے جی پھر اگے دوسرا جڑا سسٹم آئے گا واشنگ شروع ہو گئی.
ਦੇ ਕੋਈ ਰੋਗਿਆ ਸਾ ਮਾਹੌਲ ਬਣਿਆ ਰੋਗਿਆ ਸਿਸਟਮ ਹੋਰ ਅੱਗੇ ਜਿਹੜਾ ਨੇ ਪਾਣੀ ਵੱਜਦਾ ਜਾਏਗਾ ਤਾਂ ਉਸ ਤੋਂ ਬਾਅਦ ਅੱਗੇ ਜਿਹੜਾ ਨੇ ਉਹ ਕੁਸ਼ ਕਰਦੇ ਆ ਬਾਰਿਸ਼ ਹੋ ਰਹੀ ਹੈ ਬਾਰਾ ਦੇਖੇ ਉਹ ਐਂਡ ਹੈ ਨੇ ਜਿਹੜਾ ਐਂਡ ਤੇ ਜਾ ਕੇ ਜਿਹੜਾ ਉਹ ਕੰਮ ਆ ਜਾਣਾ ਦੂਸਰਾ ਅੱਲਾ ਖੈਰ ਕਰੇ ਤੇ ਉਹ ਕੀ ਕਹਿੰਦੇ ਨੇ ਉਹਨੂੰ ਯਾਰ ਡਰਾਈ ਵਾਲਾ ਉਹ ਜਿਹੜਾ ਅਗਲੇ ਲੱਗੇ ਨੇ ਉਹਨਾਂ ਨੇ ਡਰਾਈ ਹੁਣ ਇੱਥੇ ਖਲੋ ਗਏ ਨਾ ਕੀ ਮਸਲਾ ਜੇ ਜੀ ਹੁਣ ਪਾਣੀ ਸ਼ਾਣੀ ਬੰਦ ਹੁੰਦੇ ਨੇ ਪਏ ਤਾਂ ਉਸ ਤੋਂ ਬਾਅਦ ਜਿਹੜਾ ਨਾ ਅੱਗੇ ਚੱਲੇਗਾ ਕੰਮ ਤਾਂ ਫਿਰ ਤੱਕ ਨਹੀਂ ਛੇ ਪਹਿਲੀ ਦਫ਼ਾ ਵਾਕਿਆ ਹੋਇਆ ਕਿ ਕੋਈ ਮਸ਼ੀਨ ਵਿੱਚ ਗੜਬੜ ਹੋ ਗਈ ਹੈ ਤਾਂ ਬਸੰਤੀ ਇੱਥੇ ਮਿਡਲ ਵਿੱਚ ਹੀ ਖਲੋ ਗਈ ਹੈ ਹੁਣ ਭਾਈ ਹੋਰੀ ਆਏ ਨਾ ਉਹਨਾਂ ਅੱਗੂ ਜਾ ਕੇ ਕੋਈ ਬਟਨ ਆਨ ਆਫ ਕੀਤਾ ਅਤੇ ਫਿਰ ਸਿਸਟਮ ਮੈਂ ਕਿਹਾ ਅੱਗੇ ਤਾਂ ਨਹੀਂ ਕਦੇ ਇਸ ਤਰ੍ਹਾਂ ਕੰਮ ਹੋਇਆ ਵੀ ਅੱਧੇ ਵਿਸ਼ਕਾਰੇ ਵਿੱਚ ਹੀ ਹੈ ਜਨਾਬ ਖਲੋ ਕੇ ਨਾ ਕਹਾਂਗੇ ਇਹ ਹੁਣ ਚੱਲ ਪਿਆ ਅੱਲਾ ਕਰੇ ਇਹ ਦੇਖਿਆ ਦੁਬਾਰਾ ਫਿਰ ਕੰਮ ਸ਼ੁਰੂ ਹੋ ਗਿਆ ਅਲਹਮਦੁਲਿਲਾ ਜਨਾਬ ਦੇਖੋ ਮਾਸ਼ਾਅੱਲਾ ਬਸੰਤੀ ਕੈਸੀ ਨੀਟ ਐਂਡ ਕਲੀਨ ਹੋ ਗਈ ਹੈ ਜ਼ਬਰਦਸਤ ਕਿਸਮ ਦਾ ਸਾਫ਼ ਸੁਥਰਾ ਮਾਹੌਲ ਹੁਣ ਨੂੰ ਜਿਹੜਾ ਥੋੜ੍ਹਾ ਬਹੁਤ ਕਰਨਾ ਸੀ ਸਫਾਈ ਸਫਾਈ ਜਿਹੜਾ ਕੱਪੜਾ ਛੱਪੜਾ ਮਾਰਨਾ ਸੀ ਪਰ ਮੈਂ ਹੁਣ ਬਾਅਦ ਚ ਆਪੇ ਤੱਕਾਂਗੇ ਅਤੇ ਅਲਹਮਦੁਲਿਲਾ ਜ਼ਬਰਦਸਤ ਗਮਗੋਲ ਸ਼ਰੀਫ ਵਰਸ਼ ਠੀਕ ਹੈ ਜੀ ਇੱਥੇ ਚੱਲਦੇ ਆ ਨਮਾਜ਼ ਜ਼ੋਰ ਅਦਾ ਕਰਦੇ ਅੱਲਾ ਤੋਬਾ ਕਰਦੇ ਆ ਅਤੇ ਉਸ ਤੋਂ ਬਾਅਦ ਫਿਰ ਠੀਕ ਕਰਾਂਗੇ ਫਿਰ ਕੀ ਕਰਾਂ ਇੱਧਰ ਐਂਬੂਲੈਂਸਾਂ ਵੀ ਪੈ ਗਈਆਂ ਜਨਾਬ ਸ਼ਰੀਫ ਅਲਹਮਦੁਲਿਲਾ ਬਾਹਰ ਦਾ ਮੌਸਮ ਰੋਜ਼ੇ ਬੜੇ ਠੰਡੇ ਜਾ ਰਹੇ ਮਤਲਬ ਚਲੋ ਅੱਲਾ ਆਪਾਂ ਖੈਰ ਕਰੇ ਇਨਸ਼ਾਅੱਲਾ ਜਨਾਬ ਮਾਸ਼ਾਅੱਲਾ ਈਸਾ ਅਜ਼ੀਜ਼ ਤਬੱਸਮ ਸਾਹਿਬ ਸਪਾਰਾ ਸਟਾਰਟ ਕੀਤਾ ਅੱਜ ਗਏ ਸਨ ਪੜ੍ਹਨ ਅੱਲਾ ਪਾ ਖੈਰ ਖੈਰ ਕਰੇ ਤਾਂ ਬੜੇ ਖੁਸ਼ ਬਾਸ਼ਨ ਭਾਈ ਹੋਰੀ ਪੁੱਛਿਆ ਮੈਂ ਸੁਣਾਓ ਜੀ ਕੀ ਤਾਸਰਾਤ ਨੇ ਤਾਂ ਈਸਾ ਸਾਹਿਬ ਬਾਣੇ ਅੱਜ ਮੈਂ ਕੋਈ ਥੋੜ੍ਹਾ ਬਹੁਤ ਨਰਵਸ ਹੋਇਆ ਮੈਂ ਚਲੋ ਖੈਰ ਹੋ ਸੀ ਇਨਸ਼ਾਅੱਲਾ ਨਰਵਸਪਨ ਟੁੱਟ ਜੇ ਸੀ ਅਸਲ 'ਚ ਘਰ ਨਹੀਂ ਨਾ ਪੜ੍ਹਦਾ ਔਨਲਾਈਨ ਵੀ ਸਿਸਟਮ ਹੈ ਅਬੂ ਬਕਰ ਸਾਹਿਬ ਪੜ੍ਹਦੇ ਨੇ ਮਗਰ ਇਹ ਭਾਈ ਹੋਰੀ ਕਾਬੂ ਨਹੀਂ ਆਉਂਦੇ ਫਿਰ ਉਹ ਸਾਡੇ ਇੱਥੇ ਨੈਕਸਟ ਡੋਰ ਬਾਜੀ ਹੋਰੀ ਨਾ ਫਿਰ ਉੱਥੇ ਉਹਨਾਂ ਦੀ ਸ਼ਾਗਿਰਦੀ ਵਿੱਚ ਇਹਨੂੰ ਜਿਹੜਾ ਨਾ ਇਹ ਭੇਜਿਆ ਤਾਂ ਅੱਲਾ ਪਾ ਖੈਰ ਖੈਰ ਕਰਾਂ ਉਹ ਜਨਾਬ ਈਸਾ ਸਾਹਿਬ ਜਿਹੜਾ ਨਾ ਅੱਜ ਅੱਲਾ ਪਾ ਖੈਰ ਕੀਤੀ ਪੜ੍ਹ ਕੇ ਤਾਂ ਆ ਗਏ ਨਾ ਤਾਂ ਚਲੋ ਅੱਗੇ ਦੇਖਦੇ ਹੁਣ ਕੀ ਅਤੇ ਇਫਤਾਰੀ ਵਾਸਤੇ ਅੱਲਾ ਪਾਕ ਦੀ ਇਤਨੀ ਇੱਕ ਨਿਮਤਾਂ ਟੇਬਲ ਦਾ ਮੌਜੂਦ ਹਨ ਕਿ ਬੰਦਾ ਗਿਣਤੀ ਨਹੀਂ ਕਰ ਸਕਦਾ ਅਤੇ ਅਲਹਮਦੁਲਿਲਾ ਸ਼ੁਕਰ ਅੱਲਾ ਦੀ ਜ਼ਾਤ ਪਾਕ ਨੇ ਸਿਹਤ ਤੰਦਰੁਸਤੀ ਦਿੱਤੀ ਹੈ ਅਤੇ ਇਹ ਜਨਾਬ ਅੱਲਾ ਦੀਆਂ ਨਿਮਤਾਂ ਸਾਡੇ ਟੇਬਲ 'ਤੇ ਸਜੀ ਹਨ ਅਤੇ ਬਸ ਨੀਅਰਲੀ ਜਨਾਬ ਅਲਹਮਦੁਲਿਲਾ ਨੀਅਰਲੀ ਦੋ ਮਿੰਟ ਰਹਿ ਗਏ ਅਸੀਂ ਹੁਣ ਦੁਆ ਸ਼ਵਾ ਮੰਗਦੇ ਹਾਂ ਅਤੇ ਸੈਰੀ ਸ਼ੈਰੀ ਕਰ ਗਿਆ ਅਤੇ ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਜਿਹੜੇ ਨੇ ਸੋਰੀ ਮੱਤ ਵੱਜੀ ਹੈ ਜੀ ਸੈਰੀ ਆਖਣਾ ਪਿਆ ਅਫਤਾਰੀ ਦਾ ਟਾਈਮ ਹੈ ਅਫਤਾਰੀ ਦੇ ਲਵਾਜ਼ਮਾਤ ਜਿਹੜੇ ਨੇ ਮੌਜੂਦ ਨੇ ਮੈਂ ਆਪਣੇ ਅਲਫਾਜ਼ ਵਾਪਸ ਲੈਂਦਾ ਕਿਉਂਕਿ ਮੱਤ ਵੱਜੀ ਹੈ ਵਾਕਿਆ ਦੇ ਕਿਉਂਕਿ ਅਸਲ 'ਚ ਮਰੂ ਨਾ ਹੇ ਫੀਵਰ ਹੋਇਆ ਨੱਕ ਮੇਰਾ ਬਲਾਕ ਹੋਇਆ ਬੋਲਣ ਵੀ ਨਹੀਂ ਹੁੰਦਾ ਪਿਆ ਸਾਹ ਵੀ ਨਹੀਂ ਆ ਰਿਹਾ ਅਤੇ ਉਹਦੇ ਨਾਲ ਕਾਫੀ ਟੈਨਸ਼ਨਾਂ ਬਣੀ ਅਤੇ ਇਸ ਵਾਸਤੇ ਮੈਂ ਦੁਬਾਰਾ ਮਾਧਰ ਚਾਹੁੰਦਾ ਅਫਤਾਰੀ ਦੇ ਮਾਮਲਾਤ ਪਏ ਠੀਕ ਹੈ ਜੀ ਦੁਆ ਸ਼ੁਆ ਕਰਦੇ ਹਾਂ ਉਸ ਤੋਂ ਬਾਅਦ ਫਿਰ ਇਨਸ਼ਾਅੱਲਾ ਇਹ ਜਨਾਬ ਆ ਗਿਆ ਮਾਸ਼ਾਅੱਲਾ ਇਹ ਦੇਖੋ ਜੀ ਅੱਲਾ ਦੀਆਂ ਨਿਮਤਾਂ ਵਿੱਚ ਜਿਹੜਾ ਨਾ ਹੋਰ ਨਿਮਤ ਦਾ ਇਜ਼ਾਫਾ ਇਹ ਜਨਾਬ ਫਰੈਸ਼ ਫਰੈਸ਼ ਸਾਡੀ ਬੇਗਮ ਸਾਹਿਬਾ ਨੇ ਪੇਸਟਰੀਆਂ ਬਣਾ ਕੇ ਲਿਆਉਂਦੀਆਂ ਜੀ ਜਨਾਬ ਅਤੇ ਅਸੀਂ ਹੁਣ ਦੁਆ ਮੰਗਦੇ ਹਾਂ ਅਤੇ ਰੋਜ਼ਾ ਇਫਤਾਰ ਕਰਦੇ ਹਾਂ ਉਸ ਤੋਂ ਬਾਅਦ ਫਿਰ ਮਿਲਾਂਗੇ ਇਨਸ਼ਾਅੱਲਾ ਫੀਵਰ ਹੋਇਆ ਅਤੇ ਨਾਲ ਡਾਕਟਰ ਨੇ ਰਿਕਮੈਂਡ ਕੀਤੀ ਹੈ ਘਰ ਦੇ ਡਾਕਟਰ ਨੇ ਕਿ ਇਸ ਕਰੀਮ ਜਿਹੜੀ ਹੈ ਉਹ ਲਿਆ ਕੇ ਖਾਓ ਅਤੇ ਤੁਹਾਡੀਆਂ ਜਿਹੜੀਆਂ ਸਿਹਤ ਠੀਕ ਹੋ ਸੀ ਫਿਰ ਮੈਂ ਤਾਂ ਹਿੱਸਾ ਗਏ ਹਾਂ ਅਸੀਂ ਜਨਾਬ ਫਾਈਨ ਆਊਟ ਕੀਤੀ ਹੈ ਅਤੇ ਇਸ ਕਰੀਮ ਲੈ ਕੇ ਆਏ ਹਾਂ ਉਹਨਾਂ ਨੂੰ ਮੈਂ ਆਖਿਆ ਮੈਂ ਹੈ ਦਿਓ ਮੇਰੇ ਵਾਸਤੇ ਵਨੀਲਾ ਕੋਨ ਵਾਲੀ ਦਿਓ ਈਸਾ ਨੇ ਆਪਣੀ ਲਈ ਹੈ ਮੱਕ ਫਲਰੀ ਕਿਹੜੀ ਹੈ ਤੇਰੀ ਕਿਹੜੀ ਹੈ ਕਿਹੜੀ ਹੈ ਲਿਆ ਆਪਣੀ ਉਸ ਉਹ ਲਈ ਹੈ ਅਤੇ ਮੈਂ ਆਪਣੀ ਆਖੀਏ ਸਾਦਾ ਕੋਨ ਅਤੇ ਉਹਨਾਂ ਨੇ ਮੈਨੂੰ ਵੀ ਇਹ ਡੱਬੀ ਜਿਹੀ 'ਚ ਪਾ ਕੇ ਦੇ ਦਿੱਤੀ ਹੈ ਈਸਾ ਆਪਣੀ ਇੰਜੋਏ ਕਰ ਰਿਹਾ ਅਤੇ ਅਸੀਂ ਆਪਣੀ